वाहिगुरु जी का खालसा, वाहिगुरु जी की फतेह। गुरपुरा हर उपदेश दे, सब पुख लै जाइए। जिस पूरब होवै लिखिया, सो हर गुण गाइए। उस अकाल पुरख की मेहर सदका ही साडे जीवन विच उसका आना हुंदा है, उस नाल मेल हुंदा है, उहदे नाल प्रेम हुंदा है, ते उस नाल प्रेम पाउण लई उहनूं जानण की लोड़ हुंदी है। ते अज अवसर है, अज लोड़ है कि असी किस तरह जाण सकीए। असी लगातार अपने इस प्रोग्राम राही संगतां नूं रूबरू कराने उस अकाल पुरख के, उस इतिहास के, गुरबाणी के, जिस नाल असी उस नूं जान सकीए, समझ सकीए। सिख चैनल की लगातार कोशिश है असी जानिए कौन है सिखी तो जानू। तो इस प्रोग्राम विच लगातार मैं यानी तलविंदर सिंह तुहाडे नाल रूबरू हुन्ना। तो अज के नवे कंटेस्टेंट ने तरनवीर सिंह। वाहिगुरु जी का खालसा, वाहिगुरु जी की फतेह। हाँ जी तरन जी, कितनी कु तैयारी करके आए? बहुत करी सी। शाबाश। अच्छा, इहदे लई तुसी किताबां पढ़ियां जां ओरल डिस्कस कीती जां पहलों भी ऑलरेडी कर रहे सीगे कुछ? नहीं, बुक्स पढ़ियां। पहलों कभी टेस्ट वगैरह दिता जां इस तरह का कोई प्रोग्राम अटेंड किया कुछ वाला? नहीं, अज पहली बार आए हो। देखते हैं फिर कितनी कु तैयारी है। आए गए सवालों की बौछार दोगे जवाब? शाबाश, आओ फिर वेलकम। कौन है सिखी तो जानो। मेरे सामने इस वेले फोर्थ सीट पे बैठे ने तरनवीर सिंह, सन ऑफ रणजीत सिंह। ये 12 साल की उम्र विच 8th विच पढ़ रहे ने। इन्हां दी हॉबी है म्यूजिक सुनना, ते नाल नाल बास्केटबॉल खेडना, ते नाल ही इन्हां दा एम है पुलिस ऑफिसर बनना। हाँ जी तरनवीर, की हाल? ठीक ने। अच्छा, तुसी जिवें कि दस्या सानू तुहाडी हॉबी है म्यूजिक सुनना, ਕਿਵੇਂ ਦਾ ਮਿਊਜ਼ਿਕ ਸੁਣਦੇ ਹੋ ਤੁਸੀਂ? ਕਲਾਸੀਕਲ। ਕਲਾਸੀਕਲ, ਕੀ ਬਾਤ ਹੈ। ਗਾਉਂਦੇ ਵੀ ਹੋ ਜਾਂ ਸੁਣਨਾ ਹੀ ਪਸੰਦ ਕਰਦੇ ਹੋ? ਸੁਣਨਾ ਜ਼ਿਆਦਾ ਪਸੰਦ ਕਰਦੇ ਹਾਂ। ਕਿਸ ਕਿਹੜੇ ਕਿਹੜੇ ਸਿੰਗਰ ਨੇ ਤੁਹਾਡੇ ਮਨ ਭਾਉਂਦੇ ਜਾਂ ਕਿਹਦਾ ਮਿਊਜ਼ਿਕ ਸੁਣਦੇ ਹੋ ਜ਼ਿਆਦਾ? ਵੋਕਲ ਸੁਣਦੇ ਹੋ, ਇੰਸਟਰੂਮੈਂਟ ਸੁਣਦੇ ਹੋ, ਕਿਸ ਤਰ੍ਹਾਂ ਦਾ? ਇੰਸਟਰੂਮੈਂਟ। ਕਿਹੜੇ ਸਾਜ਼ ਦਾ ਜ਼ਿਆਦਾਤਰ ਸੁਣਦੇ ਹੋ? ਹਾਰਮੋਨੀਅਮ। ਨਾਲ ਤਬਲਾ ਜਾਂ ਤੁਰਕੀ? ਠੀਕ ਹੈ। ਅਤੇ ਨਾਲ ਹੀ ਤੁਸੀਂ ਦੱਸਿਆ ਕਿ ਬਾਸਕਿਟਬਾਲ ਤੁਹਾਨੂੰ ਖੇਡਣ ਦਾ ਸ਼ੌਂਕ ਹੈ। ਬਾਸਕਿਟਬਾਲ ਤੁਸੀਂ ਘਰ ਦੇ ਮੁਹੱਲੇ 'ਚ ਜਾਂ ਸਕੂਲ ਦੇ ਵਿੱਚ? ਗਰਾਊਂਡ ਸਕੂਲ ਦਾ ਜਾਂ ਘਰ ਦਾ? ਘਰ ਦੇ ਬਾਹਰ। ਘਰ ਦੇ ਬਾਹਰ ਕੰਪੀਟੀਸ਼ਨ ਵਗੈਰਾ 'ਤੇ ਵੀ ਗਏ ਹੋ? ਨੋ, ਬਸ ਯਾਰਾਂ ਦੋਸਤਾਂ ਨੂੰ ਇਕੱਠੇ ਕਰਕੇ ਚਲੋ ਬਾਸਕਿਟਬਾਲ ਖੇਡੀਏ, ਹੈਂ? ਓਕੇ, ਨਾਈਸ। ਕਰੀਏ ਫਿਰ ਗੇਮ ਦੀ ਸ਼ੁਰੂਆਤ? ਯੈਸ। ਸ਼ਾਬਾਸ਼। ਸ਼ੁਰੂਆਤ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਿਆਂ ਕਿ ਇਸ ਗੇਮ ਦੇ ਰੂਲ ਐਂਡ ਰੈਗੂਲੇਸ਼ਨ ਕੀ ਨੇ। ਇਸ ਗੇਮ 'ਚ ਟੋਟਲ 15 ਸਵਾਲ ਨੇ। ਇਹਨਾਂ ਨੂੰ ਅਸੀਂ 3 ਪਾਰਟਸ ਦੇ ਵਿੱਚ ਵੰਡਿਆ ਹੋਇਆ। ਪਹਿਲਾ ਪਾਰਟ 1 ਤੋਂ 5ਵੇਂ ਸਵਾਲ ਤੱਕ ਦਾ, ਦੂਜਾ ਪਾਰਟ 6ਵੇਂ ਤੋਂ 10ਵੇਂ ਤੱਕ ਦਾ, ਤੀਜਾ ਪਾਰਟ 11ਵੇਂ ਤੋਂ 15ਵੇਂ ਤੱਕ ਦਾ। ਅਤੇ ਇਹਨਾਂ ਦਾ ਜਿਹੜਾ ਸਵਾਲ ਦਾ ਜਵਾਬ ਦੇਣ ਦਾ ਸਮਾਂ, ਪਹਿਲੇ ਪਾਰਟ ਦਾ ਤੁਹਾਨੂੰ 1.5 ਮਿੰਟ ਦਾ ਸਮਾਂ ਮਿਲੇਗਾ, ਦੂਜੇ ਪਾਰਟ ਦਾ 1 ਮਿੰਟ ਦਾ, ਅਤੇ ਤੀਜੇ ਪਾਰਟ ਦਾ 2 ਮਿੰਟ ਦਾ ਖੁੱਲ੍ਹਾ ਸਮਾਂ ਮਿਲੇਗਾ। ਠੀਕ ਹੈ ਜੀ। ਤੁਹਾਡੇ ਕੋਲ 2 ਲਾਈਫ ਲਾਈਨਾਂ ਵੀ ਨੇ, 1 ਫੋਨ ਆਫ ਫਰੈਂਡ। ਤੁਸੀਂ ਆਪਣੇ ਕਿਸੇ ਵੀ ਦੋਸਤ, ਮਿੱਤਰ, ਰਿਸ਼ਤੇਦਾਰ, ਭੈਣ ਭਰਾ, ਮੰਮੀ ਡੈਡੀ, ਕਿਸੇ ਨੂੰ ਵੀ ਫੋਨ ਲਾ ਕੇ ਸਵਾਲ ਦਾ ਜਵਾਬ ਪੁੱਛ ਸਕਦੇ ਹੋ। ਠੀਕ ਹੈ ਜੀ। 1 ਲਾਈਫ ਲਾਈਨ ਹੈ 50-50। ਤੁਸੀਂ ਜਦੋਂ ਕਿਤੇ ਵੀ ਕਨਫਿਊਜ਼ਨ ਹੁੰਦੀ ਹੈ ਵੀ ਇਹ ਨਹੀਂ ਇਹ, ਇਹ ਨਹੀਂ ਇਹ, ਉਦੋਂ 50-50 ਯੂਜ਼ ਕਰਕੇ 2 ਗਲਤ ਜਵਾਬ ਹਟ ਜਾਣਗੇ ਅਤੇ 2 ਰਹਿ ਜਾਣਗੇ ਜਿਨ੍ਹਾਂ 'ਚੋਂ 1 ਠੀਕ ਤੁਸੀਂ ਚੁਣਨਾ ਹੋਏਗਾ। ਠੀਕ ਹੈ ਜੀ। ਕੋਈ ਕਨਫਿਊਜ਼ਨ ਨਹੀਂ, ਕਰੀਏ ਫਿਰ ਸ਼ੁਰੂ। ਓਕੇ ਜੀ, ਸ਼ੁਰੂਆਤ ਕਰਦੇ ਹਾਂ। ਕੰਪਿਊਟਰ ਜੀ, ਸ਼ੁਰੂ ਕਰਦੇ ਹਾਂ। ਪਹਿਲਾ ਸਵਾਲ ਤੁਹਾਡੀ ਸਕਰੀਨ 'ਤੇ ਇਹ ਹੈ, ਗੁਰੂ ਰਾਮਦਾਸ ਜੀ ਦਾ ਪਹਿਲਾ ਨਾਂ ਕੀ ਸੀ? ਤੁਹਾਡੇ ਕੋਲ 4 ਆਪਸ਼ਨ ਨੇ, ਏ ਭਾਈ ਲਹਿਣਾ ਜੀ, ਬੀ ਭਾਈ ਰਾਮਾ ਜੀ, ਸੀ ਭਾਈ ਜੇਠਾ ਜੀ, ਡੀ ਭਾਈ ਦਿਆਲਾ ਜੀ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੁਣ। ਸੀ, ਭਾਈ ਜੇਠਾ ਜੀ। ਪੱਕਾ? ਯੈਸ। ਸ਼ੋਰ? ਯੈਸ। ਕੋਈ ਕਨਫਿਊਜ਼ਨ ਤਾਂ ਨਹੀਂ? ਜੇ ਕੋਈ ਕਨਫਿਊਜ਼ਨ ਹੈ, ਸਾਡੇ ਕੋਲ 2 ਲਾਈਫ ਲਾਈਨਾਂ ਵੀ ਨੇ, ਸੋਚਣ ਦਾ ਟਾਈਮ ਵੀ ਹੈ। ਓਕੇ, ਲੋਕ ਕਰ ਦਈਏ। ਸ਼ਾਬਾਸ਼। ਠੀਕ ਹੈ ਜੀ। ਕੰਪਿਊਟਰ ਜੀ, ਰਾਮਦਾਸ ਜੀ ਦਾ ਪਹਿਲਾ ਨਾਮ ਭਾਈ ਜੇਠਾ ਸੀ, ਇਸ ਕਰਕੇ ਸੀ ਲੋਕ ਕੀਤਾ ਜਾਏ। ਤਰਨਵੀਰ ਸਿੰਘ ਜੀ, ਤੁਹਾਡੇ ਪਹਿਲੇ ਸਵਾਲ ਦਾ ਜਵਾਬ ਹੀ ਬਿਲਕੁਲ ਠੀਕ ਹੈ। ਵੈਰੀ ਗੁੱਡ, ਵੈਲ ਡਨ।
ਭਾਈ ਜੇਠਾ ਜੀ ਜੋ ਕਿ ਗੁਰੂ ਅਮਰਦਾਸ ਜੀ ਦੇ ਦੁਨਿਆਵੀ ਰਿਸ਼ਤੇ ਵਜੋਂ ਜਵਾਈ ਲੱਗਦੇ ਸਨ, ਭਾਈ ਜੇਠਾ ਜੀ ਆਪਣੇ ਰੁਜ਼ਗਾਰ ਵਜੋਂ ਘੁੰਗਣੀਆਂ ਵੇਚਦੇ ਸਨ। ਘੁੰਗਣੀਆਂ ਭਾਵ ਛੋਲੇ, ਉਹ ਛੋਲੇ ਜਿਹੜੇ ਉਬਾਲ ਕੇ ਬਣਾਏ ਜਾਂਦੇ ਨੇ, ਉਹ ਵੇਚ ਕੇ ਜੋ ਵੀ ਦਸਵੰਦ ਉਹਨਾਂ ਨੂੰ ਮਿਲਦਾ ਉਹ ਗੁਰੂ ਘਰ ਵਿੱਚ ਭੇਟ ਕਰ ਦਿੰਦੇ। ਉਹ ਲਗਾਤਾਰ ਗੁਰੂ ਘਰ ਨਾਲ ਜੁੜੇ ਹੋਏ ਸਨ, ਦਸਵੰਦ ਵੀ ਭੇਟ ਕਰਦੇ, ਸੇਵਾ ਸਿਮਰਨ ਕਰਦੇ। ਗੁਰੂ ਅਮਰਦਾਸ ਜੀ ਨਾਲ ਜਦੋਂ ਉਹਨਾਂ ਦੀ ਪ੍ਰੀਤ ਜੁੜ ਗਈ ਤਾਂ ਉਹਨਾਂ ਨੂੰ ਗੁਰੂ ਅਮਰਦਾਸ ਜੀ ਨੇ ਗੁਰਤਾ ਗੱਦੀ ਦੇ ਦਿੱਤੀ, ਯਾਨੀ ਕਿ ਉਹ ਸਿੱਖ ਧਰਮ ਦੇ ਚੌਥੇ ਗੁਰੂ ਰਾਮਦਾਸ ਜੀ ਬਣੇ ਅਤੇ ਉਹਨਾਂ ਦਾ ਨਾਮ ਗੁਰੂ ਅਮਰਦਾਸ ਜੀ ਨੇ ਹੀ ਗੁਰੂ ਰਾਮਦਾਸ ਜੀ ਰੱਖਿਆ। ਹਾਂਜੀ ਅੱਗੇ ਵਧੀਆ, ਫਿਰ ਕੌਨਫੀਡੈਂਸ ਪੂਰਾ ਲੂਜ਼ ਤਾਂ ਨਹੀਂ, ਠੀਕ ਹੈ ਜੀ। ਅੱਗੇ ਵੱਧਦੇ ਹਾਂ ਕੰਪਿਊਟਰ ਜੀ, ਅਗਲਾ ਸਵਾਲ ਯਾਨੀ ਕਿ ਪਹਿਲੇ ਪੜਾਅ ਦਾ ਦੂਜਾ ਸਵਾਲ ਤੁਹਾਡੀ ਸਕਰੀਨ 'ਤੇ ਤਰਨ ਇਹ ਰਿਹਾ। ਗੁਰੂ ਅਮਰਦਾਸ ਜੀ ਵੱਲੋਂ ਗੁਰੂ ਕਾ ਚੱਕ ਨਗਰ ਵਸਾਉਣ ਦਾ ਕੰਮ ਕਿਸ ਨੂੰ ਸੌਂਪਿਆ ਗਿਆ? ਤੁਹਾਡੇ ਕੋਲ ਚਾਰ ਆਪਸ਼ਨ ਨੇ, ਏ ਗੁਰੂ ਰਾਮਦਾਸ ਜੀ, ਬੀ ਗੁਰੂ ਹਰ ਰਾਏ ਜੀ, ਸੀ ਬਾਬਾ ਬੁੱਢਾ ਜੀ, ਡੀ ਭਾਈ ਗੁਰਦਾਸ ਜੀ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੁਣ। ਏ ਗੁਰੂ ਰਾਮਦਾਸ ਜੀ। ਕੋਈ ਕਨਫਿਊਜ਼ਨ ਤਾਂ ਨਹੀਂ? ਦੇਖ ਲਓ ਕਲੀਅਰ ਹੈ, ਫਿਰ ਕਰ ਦਈਏ ਲੋਕ। ਓਕੇ ਜੀ, ਤਰਨ ਕਹਿ ਰਹੇ ਨੇ ਕਿ ਗੁਰੂ ਰਾਮਦਾਸ ਜੀ ਵੱਲੋਂ ਗੁਰੂ ਕਾ ਚੱਕ ਨਗਰ ਵਸਾਉਣ ਦਾ ਕੰਮ ਗੁਰੂ ਰਾਮਦਾਸ ਜੀ ਨੂੰ ਸੌਂਪਿਆ ਗਿਆ ਸੀ, ਇਸ ਕਰਕੇ ਇਹ ਲੋਕ ਕੀਤਾ ਜਾਏ ਜੀ। ਤਰਨ, ਤੁਹਾਡੇ ਦੂਜੇ ਸਵਾਲ ਦਾ ਜਵਾਬ ਬਿਲਕੁਲ ਠੀਕ ਹੈ। ਵੈਰੀ ਗੁੱਡ, ਵੈਲ ਡਨ, ਬਹੁਤ ਵਧੀਆ। ਗੁਰੂ ਕਾ ਚੱਕ ਭਾਵ ਅੰਮ੍ਰਿਤਸਰ ਸਾਹਿਬ। ਗੁਰੂ ਰਾਮਦਾਸ ਜੀ ਨੇ ਇਸ ਅਸਥਾਨ ਨੂੰ ਵਸਾਇਆ, ਇਸ ਨਗਰ ਨੂੰ ਵਸਾਇਆ। ਇੱਥੇ ਹੀ ਗੁਰੂ ਰਾਮਦਾਸ ਸਾਹਿਬ ਜੀ ਨੇ ਅੰਮ੍ਰਿਤਸਰ ਵਿੱਚ ਦਰਬਾਰ ਸਾਹਿਬ ਯਾਨੀ ਗੋਲਡਨ ਟੈਂਪਲ ਸਥਾਪਿਤ ਕੀਤਾ। ਇਸੇ ਸਥਾਨ 'ਤੇ ਜਦੋਂ ਨੀਂਹ ਪੱਥਰ ਰੱਖਿਆ ਗਿਆ ਤਾਂ ਸਾਈਂ ਮੀਆਂ ਮੀਰ ਜੀ ਨੂੰ ਵਿਸ਼ੇਸ਼ ਤੌਰ 'ਤੇ ਬੁਲਾਇਆ ਅਤੇ ਉਹਨਾਂ ਵੱਲੋਂ ਹੀ ਨੀਂਹ ਪੱਥਰ ਰੱਖਿਆ ਗਿਆ ਅਤੇ ਇਸ ਦੀ ਸਥਾਪਨਾ ਪਿੱਛੋਂ ਬਾਬਾ ਬੁੱਢਾ ਜੀ ਨੂੰ ਪਹਿਲੇ ਗ੍ਰੰਥੀ ਥਾਪਿਆ ਗਿਆ। ਇਹ ਸਾਰਾ ਇਤਿਹਾਸ ਗੁਰੂ ਰਾਮਦਾਸ ਜੀ ਨਾਲ ਬਖੂਬੀ ਜੁੜਿਆ ਹੋਇਆ ਹੈ ਅਤੇ ਉਸ ਪਵਿੱਤਰ ਧਰਤੀ ਤੋਂ ਅੱਜ ਵੀ ਆਵਾਜ਼ ਆ ਰਹੀ ਹੈ, ਧੰਨ ਧੰਨ ਗੁਰੂ ਰਾਮਦਾਸ ਜੀ। ਅੱਜ ਵੀ ਅਸੀਂ ਜਾਂਦੇ ਹਾਂ ਅਤੇ ਗੁਰੂ ਰਾਮਦਾਸ ਸਾਹਿਬ ਜੀ ਦੇ ਗੁਣਗਾਣ ਕਰਦੇ ਹੋਏ ਉਸ ਅਸਥਾਨ ਦੇ ਦਰਸ਼ਨ ਕਰਦੇ ਹਾਂ। ਆਓ, ਜਿਹਨੇ ਨਹੀਂ ਦਰਸ਼ਨ ਕੀਤੇ ਉਹ ਵੀ ਕਰੀਏ। ਦਰਬਾਰ ਸਾਹਿਬ ਅੰਮ੍ਰਿਤਸਰ, ਉਹ ਪਵਿੱਤਰ ਅਸਥਾਨ। ਹਾਂਜੀ ਅੱਗੇ ਵਧੀਆ, ਫਿਰ ਸ਼ਾਬਾਸ਼, ਕੌਨਫੀਡੈਂਸ ਪੂਰਾ ਮੁੰਡੇ 'ਚ, ਸ਼ਾਬਾਸ਼। ਓਕੇ ਕੰਪਿਊਟਰ ਜੀ, ਅੱਗੇ ਵੱਧਦੇ ਹਾਂ ਪਹਿਲੇ ਪੜਾਅ ਦਾ ਤੀਜਾ ਸਵਾਲ। ਤਰਨ, ਤੁਹਾਡੀ ਸਕਰੀਨ 'ਤੇ ਇਹ ਰਿਹਾ, 52 ਰਾਜਿਆਂ ਨੂੰ ਰਿਹਾਅ ਕਰਾਉਣ ਕਰਕੇ ਗੁਰੂ ਹਰਗੋਬਿੰਦ ਜੀ ਦਾ ਕੀ ਨਾਮ ਪੈ ਗਿਆ ਸੀ? ਤੁਹਾਡੇ ਕੋਲ ਚਾਰ ਆਪਸ਼ਨ ਨੇ, ਏ ਪਰਉਪਕਾਰੀ ਦਾਤਾ, ਬੀ ਰਿਹਾਈ ਦਾਤਾ, ਸੀ ਮੁਕਤੀ ਦਾਤਾ, ਡੀ ਬੰਦੀ ਛੋੜ ਦਾਤਾ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਡੀ ਬੰਦੀ ਛੋੜ ਦਾਤਾ। ਪੱਕਾ? ਯੈਸ। ਸ਼ਿਓਰ? ਕੋਈ ਕਨਫਿਊਜ਼ਨ ਤਾਂ ਨਹੀਂ? ਦੇਖ ਲਓ, ਸਮਾਂ ਵੀ ਹੈ, ਲਾਈਫ ਲਾਈਨ ਵੀ ਹੈ। ਓਕੇ, ਸੋਚਣ ਦਾ ਕੋਈ ਸਮਾਂ ਲੈਣ ਦੀ ਲੋੜ ਨਹੀਂ ਸਮਝ ਰਹੇ, ਔਰ ਲਾਈਫ ਲਾਈਨ ਦੀ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਤੁਹਾਡਾ ਕੌਨਫੀਡੈਂਸ ਦੱਸਦਾ ਹੈ ਕਿ ਠੀਕ ਹੀ ਹੋਏਗਾ, ਬਾਕੀ ਦੇਖਦੇ ਹਾਂ। ਕੰਪਿਊਟਰ ਜੀ, ਤਰਨ ਕਹਿ ਰਹੇ ਨੇ ਕਿ 52 ਰਾਜਿਆਂ ਨੂੰ ਰਿਹਾਅ ਕਰਾਉਣ ਕਰਕੇ ਗੁਰੂ ਹਰਗੋਬਿੰਦ ਜੀ ਨੂੰ ਬੰਦੀ ਛੋੜ ਦਾਤਾ ਕਿਹਾ ਜਾਣ ਲੱਗਿਆ, ਇਸ ਕਰਕੇ ਡੀ ਲੌਕ ਕੀਤਾ ਜਾਵੇ। ਤਰਨ, ਤੁਹਾਡੇ ਤੀਜੇ ਸਵਾਲ ਦਾ ਜਵਾਬ ਬਿਲਕੁਲ ਠੀਕ ਹੈ। ਵੈਰੀ ਗੁੱਡ, ਵੈਲ ਡਨ। ਅੱਛਾ, ਇਹ ਕਿਤੇ ਪੜ੍ਹਿਆ ਸੀ ਜਾਂ ਸੁਣਿਆ ਸੀ ਕਿਸੇ ਤੋਂ? ਕਿਸ ਤਰ੍ਹਾਂ ਜਵਾਬ ਦਿੱਤਾ ਤੁਸੀਂ? ਨਹੀਂ, ਯਾਦ ਕਰਿਆ ਸੀ। ਯਾਦ ਕੀਤਾ ਹੋਇਆ ਸੀ ਕਿਤੇ ਪੜ੍ਹ ਕੇ? ਸਕੂਲ 'ਚ ਪੇਪਰ ਹੁੰਦੇ। ਅੱਛਾ, ਸਕੂਲ 'ਚ ਪੇਪਰ ਹੁੰਦੇ ਆ, ਉੱਥੇ ਤੁਸੀਂ ਪੜ੍ਹਿਆ ਹੋਇਆ ਸੀ ਔਲਰੇਡੀ, ਤੁਹਾਨੂੰ ਯਾਦ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੰਦੀ ਛੋੜ ਦਾਤਾ ਕਿਹਾ ਜਾਂਦਾ। ਵੈਰੀ ਗੁੱਡ, ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਸਾਹਿਬ ਜੀ। ਗਵਾਲੀਅਰ ਦੇ ਕਿਲ੍ਹੇ ਵਿੱਚ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਕੈਦ ਸਨ ਤਾਂ ਉਹਨਾਂ ਦੇ ਨਾਲ 52 ਪਹਾੜੀ ਰਾਜੇ ਵੀ ਕੈਦ ਸਨ। ਉੱਥੇ ਹੀ ਜਦੋਂ ਉਹਨਾਂ ਨੂੰ ਕਿਹਾ ਗਿਆ
कि तुसी जा सकते हो, यानी तुहाडी रिहाई हो गई है, तुसी जाओ। तो गुरु साहब ने यह शर्त रखी कि असी तां जावांगे जे साडे नाल ओ 52 राजे भी छड्डे जाणगे। तां मौके दे हुकमराना ने, मौके दे राजे ने, मुगल हुकूमत ने यह शर्त रखी कि जो बंदा जो तुहाडे नाल 52 राजिआं दे विच्चों तुहानू टच करके छू के बाहर चले जावे तां ओ जा सकता है। तां उस वेले गुरु साहब ने एक बनत बनाई। वह बनत की सी? एक चोला तैयार करवाया गया जिस दियां 52 कलियां रखिया गई, भाव उन्होंने 52 लड़ रखे गए। वो लड़ वो कलियां फड़ के गुरु साहब के नाल 52 राजे उन्होंने टच करके यानी कि छू के बाहर आए, इस करके उन्हों का नाम पिया बंदी छोड़दाता गुरु हरगोबिंद साहब जी। हाँ जी ठीक है, अगे वधिया। फिर लो जी, तरन कह रहे ने मैं पेपरों की तैयारी करता रहा, इत्थे भी मेरी तैयारी है, तो अगे वधदे आं आपां। कंप्यूटर जी अगला सवाल तरन तुहाडी स्क्रीन ते ए रहा। दसम ग्रंथ किहड़े गुरु साहिबान की रचना है? तुहाडे कोल चार ऑप्शन ने, ए पंजवें, बी दसवें, सी नौवें, डी पहले। तुहाडा समा शुरू हुंदा है हुण। बी दसवें। पक्का? कोई कन्फ्यूजन तो नहीं? क्या बात है, कन्फ्यूजन नहीं तो फिर लाइफ लाइन का तो मतलब ही नहीं बनता। कॉन्फिडेंस पूरा देखते हैं। हाँ जी कंप्यूटर जी, तरन कह रहे ने कि दसम ग्रंथ के रचेता दसवें पातशाह हैं, इस करके बी लॉक किया जाए। तरन तुहाडे इस सवाल का जवाब की हो सकता है? बिल्कुल ठीक है, वेरी गुड, वेल डन। की सोच रहे थे, कंफ्यूज हो गए थे? नहीं, श्योर, मैं जो क्या ठीक है। शाबाश, अगे वधिए। लो जी अगे वधदे आ, अगले सवाल ते पहुंचदे आ। तुसी पहले पड़ा दी सिखरली पौड़ी ते खड़े हो, पहला पड़ा पार करने लई लास्ट क्वेश्चन है हुण। कंप्यूटर जी अगे वधदे आ, पहले पड़ा दा आखरी यानी कि पंजवां सवाल तुहाडी स्क्रीन ते ए रहा। तरन जी, पंजां प्यारां दी चोण समय सब तो पहला किस सिख ने अपना सीस भेट किया? तुहाडे कोल चार ऑप्शन ने, ए भाई साहिब चंद जी, बी भाई दयाला जी, सी भाई दया राम जी, डी भाई हिम्मत जी। तुहाडा समा शुरू हुंदा है हुण। सी भाई दया राम जी। पक्का? श्योर, कोई कन्फ्यूजन तो नहीं? नो। देख लो जे है तो आप दोबारा सोच सकते हैं लाइफ लाइन। क्या बात है, कितना कॉन्फिडेंस है? बहुत है। बहुत है, क्या बात है। ठीक है जी, थोड़ा कॉन्फिडेंस थोड़े हाव भाव तो झलक रहा है, थोड़े चेहरे तो झलक रहा है, देखते हैं कॉन्फिडेंस कितों तक लैके जाता है तुहानू। पंजां प्यारियां दी चोण समय सब तो पहला भाई दया राम जी ने अपना सीस भेट किया, इस करके सी लॉक किया जाए जी। तरन तुहाडा कॉन्फिडेंस तो पूरा है, पर इस सवाल का जवाब बिल्कुल ठीक है। वेरी गुड, वेल डन। की हो गया, करी कंफ्यूज हो गए थी? नहीं, कंफ्यूजन होने का मतलब ही नहीं। शाबाश। भाई दया सिंह जो कि सिख इतिहास के वो महान सूरमे ने, जिन्हां ने जदों खालसा पंथ की साजना हुई सब तो पहला गुरु साहब नूं सीस भेट करन दा हिया रखिया और हौसला रखिया कि मेरे सतगुरु जानी जान ने उन्हां नूं सीस भेट कर दिया। वह सीस भेट करन लई सब तो पहला भाई दया राम यानी दया सिंह उठे, उही गुरु साहब नाल सब तो लम्मा समा रहे। गुरु साहब अंतले समय तक भाई दया सिंह गुरु साहब के अंग संघ और उन्होंने चरणों में सेवादार रहे। भाई दया सिंह ही वह शख्स सन जिन्होंने गुरु गोबिंद सिंह जी की रचना जफरनामा औरंगजेब तक पहुँचता किया। औरंगजेब नूं जफरनामा देन वाले भाई दया सिंह सन। ये इतिहास के वह पात्र ने, वह करैक्टर ने जेडे गुरु साहब के बहुत नज़दीक सन, तो गुरु घर के आनन भगत सन।
ਇਹ ਸਨ ਭਾਈ ਦਇਆ ਸਿੰਘ ਜਿਨ੍ਹਾਂ ਨੇ ਸਭ ਤੋਂ ਵੱਧ ਸਮਾਂ ਗੁਰੂ ਸਾਹਿਬ ਨਾਲ ਗੁਜ਼ਾਰਿਆ। ਹਾਂਜੀ, ਪਹਿਲਾ ਪੜਾਅ ਤੁਸੀਂ ਪਾਰ ਕਰ ਚੁੱਕੇ ਹੋ। ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ? ਵਧੀਆ। ਵਧੀਆ, ਕਿੰਨੇ ਪਰਸੈਂਟ ਵਧੀਆ? ਹਾਲੇ ਤਾਂ 40 ਓਨਲੀ। ਹਾਲੇ 40, ਯਾਨੀ ਕਿ 40 ਪਲੱਸ 40 ਅਤੇ 20 ਫਿਰ 100 ਹੋਏਗਾ। 60% ਘੱਟ ਹੈ ਹਾਲੇ। ਅਜੇ 60 ਘੱਟ ਹੈ, ਫਿਰ 100 ਹੋਏਗਾ ਜਦੋਂ ਅਗਲੇ ਪੜਾਅ ਵੀ ਪਾਰ ਹੋ ਜਾਣਗੇ। ਸ਼ਾਬਾਸ਼। ਲਓ ਜੀ, ਅਗਲੇ ਪੜਾਅ 'ਚ ਵਧਣ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਿਆਂ ਕਿ ਅਗਲੇ ਪੜਾਅ ਦੇ ਵਿੱਚ ਤੁਹਾਨੂੰ 1 ਮਿੰਟ ਦਾ ਸਮਾਂ ਮਿਲੇਗਾ, ਠੀਕ ਹੈ ਜੀ? ਅਗਲੇ ਪੜਾਅ 'ਚ ਪਹੁੰਚਣ ਤੋਂ ਪਹਿਲਾਂ ਕੁਛ ਪਰਸਨਲ ਸਵਾਲ ਜਵਾਬ ਹੋ ਜਾਣ। ਕਰ ਸਕਦਾ? ਅੱਛਾ, ਪੁਲਿਸ ਆਫਿਸਰ ਤੁਸੀਂ ਬਣਨਾ ਚਾਹੁੰਦੇ ਹੋ, ਉਹਦੇ ਲਈ ਹੁਣੇ ਕੋਈ ਤਿਆਰੀ ਸ਼ੁਰੂ ਕੀਤੀ ਹੈ ਜਾਂ ਇਹ ਯਾਰ ਗ੍ਰੈਜੂਏਸ਼ਨ ਤੋਂ ਬਾਅਦ ਦੇਖਾਂਗੇ ਜਾਂ ਮੈਟ੍ਰਿਕ ਤੋਂ ਬਾਅਦ ਦੇਖਾਂਗੇ, ਜਾਂ ਹਜੇ ਉਹ ਵੀ ਨਹੀਂ ਸੋਚਿਆ ਵੀ ਕਦੋਂ ਦੇਖਾਂਗੇ? ਗ੍ਰੈਜੂਏਸ਼ਨ ਤੋਂ ਬਾਅਦ। ਅੱਛਾ, ਗ੍ਰੈਜੂਏਸ਼ਨ ਤੋਂ ਬਾਅਦ ਤਿਆਰੀ ਸ਼ੁਰੂ ਕਰ ਦੋਗੇ, ਹੁਣੇ ਹੀ ਕਿਉਂ ਨਹੀਂ? ਹਲੇ ਪੜ੍ਹਾਈ ਦੀ ਟੈਨਸ਼ਨ ਹੈ, ਹਲੇ ਛੋਟੇ ਹਾਂ ਸਕੂਲ 'ਚ। ਅੱਛਾ, ਹਜੇ ਪੜ੍ਹਾਈ ਦੀ ਟੈਨਸ਼ਨ ਹੈ, ਕਿੰਨਾ ਕੁ ਬੋਝ ਹੈ ਪੜ੍ਹਾਈ ਦਾ? ਬੋਰਡ ਹੈ, ਬਹੁਤ ਬੋਝ ਹੈ। ਅਤੇ ਉਹਦੇ ਨਾਲ ਨਾਲ ਤੁਸੀਂ ਤਿਆਰੀ ਸਾਰਥਕ ਨਹੀਂ ਸਮਝਦੇ ਕਰਨੀ। ਚਲੋ ਕੋਈ ਗੱਲ ਨਹੀਂ। ਅੱਛਾ ਆਫਿਸਰ ਸਾਹਿਬ, ਮੈਂ ਹੁਣੇ ਤੁਹਾਨੂੰ ਆਫਿਸਰ ਸਾਹਿਬ ਕਹਿੰਦਾ, ਤੁਸੀਂ ਫ੍ਰੀ ਟਾਈਮ ਕੀ ਕਰਦੇ ਹੋ? ਜਦੋਂ ਵਿਹਲੇ ਹੁੰਦੇ ਹੋ ਘਰ 'ਚ ਕੀ ਕਰਦੇ ਹੋ ਫਿਰ? ਟੀਵੀ। ਟੀਵੀ ਕਿਆ ਦੇਖਦੇ ਹੋ ਟੀਵੀ 'ਤੇ? ਕਦੇ ਗੁਰਬਾਣੀ, ਕਦੇ ਮਿਊਜ਼ਿਕ ਸਿੱਖਣਾ। ਗੁਰਬਾਣੀ ਔਰ ਮਿਊਜ਼ਿਕ। ਅੱਛਾ, ਮਿਊਜ਼ਿਕ ਕਿਸ ਤਰ੍ਹਾਂ ਦਾ? ਕੋਈ ਵੀ। ਕੋਈ ਵੀ ਸੈਡ ਸੌਂਗ, ਪੋਪ ਸੌਂਗ, ਹਿਪ ਹੋਪ, ਸਾਰੇ? ਕੋਈ ਵੀ। ਅੱਛਾ, ਤੁਸੀਂ ਘਰ 'ਚ ਜਦੋਂ ਫ੍ਰੀ ਹੁੰਦੇ ਹੋ ਟੀ ਵੀ ਦੇਖਦੇ ਹੋ, ਕਦੀ ਇਸ ਤਰ੍ਹਾਂ ਦਾ ਮਹਿਸੂਸ ਨਹੀਂ ਹੋਇਆ ਕਿ ਮੈਂ ਫ੍ਰੀ ਟਾਈਮ ਕੁਛ ਹੋਰ ਕਰ ਲਵਾਂ ਜਾਂ ਸਿਰਫ ਨਹੀਂ ਛੱਡ ਯਾਰ ਟੀ ਵੀ ਦੇਖਦੇ ਹਾਂ? ਨਹੀਂ, ਕਦੇ ਘਰ ਬਾਸਕਿਟਬਾਲ ਵੀ ਖੇਡ ਲੈਂਦਾ। ਅੱਛਾ, ਉਹ ਹੋਬੀ ਹੋ ਗਈ ਤੁਹਾਡੀ? ਫ੍ਰੀ ਟਾਈਮ ਤਾਂ ਖੇਡ ਲੈਂਦਾ ਕਈ ਵਾਰ, ਕਈ ਵਾਰ ਟੀ ਵੀ ਦੇਖ ਲਈਦਾ। ਅਤੇ ਮਿਊਜ਼ਿਕ, ਵੀਡੀਓ ਗੇਮ ਵਗੈਰਾ ਵੀ ਖੇਡਦੇ ਹੋ ਮੋਬਾਈਲ 'ਤੇ ਜਾਂ ਸਿਰਫ ਫਿਜ਼ੀਕਲੀ? ਨੋ, ਮੋਬਾਈਲ। ਕਿ ਮੋਬਾਈਲ ਯੂਜ਼ ਕਰਦੇ ਹੋ? ਮੋਬਾਈਲ ਕਿ ਨਹੀਂ? ਨਹੀਂ, ਕਦੀ ਵੀ ਨਹੀਂ? ਵੇਖ ਲਓ, ਝੂਠ ਤਾਂ ਨਹੀਂ ਮਾਰਦੇ? ਨਾ ਨਾ, ਮੈਂ ਘਰੇ ਫੋਨ ਕਰਕੇ ਪੁੱਛ ਲੈਣਾ। ਪੁੱਛ ਲਓ। ਓਕੇ, ਚਲੋ ਠੀਕ ਹੈ, ਤੁਹਾਡਾ ਕੌਨਫੀਡੈਂਸ ਦੱਸ ਰਿਹਾ, ਤੁਸੀਂ ਫਿਜ਼ੀਕਲੀ ਫਿੱਟ ਵੀ ਹੋ ਔਰ ਤੰਦਰੁਸਤ ਵੀ ਹੋ ਔਰ ਕੌਨਫੀਡੈਂਸ ਵੀ ਪੂਰਾ ਹੈ। ਵਧੀਆ, ਫਿਰ ਅੱਗੇ ਚਲੋ ਜੀ। ਕੰਪਿਊਟਰ ਜੀ, ਦੂਜੇ ਪੜਾਅ 'ਚ ਪਹੁੰਚ ਚੁੱਕੇ ਹਾਂ, ਤਰਨ ਦਾ ਕੌਨਫੀਡੈਂਸ ਪੂਰਾ। ਲਓ ਜੀ, ਅਗਲੇ ਪੜਾਅ ਦਾ ਯਾਨੀ ਦੂਜੇ ਪੜਾਅ ਦਾ ਪਹਿਲਾ ਸਵਾਲ, ਛੇਵਾਂ ਸਵਾਲ ਤੁਹਾਡੀ ਸਕਰੀਨ 'ਤੇ ਇਹ ਰਿਹਾ ਤਰਨ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪਿਤਾ ਜੀ ਦਾ ਨਾਮ ਦੱਸੋ। ਤੁਹਾਡੇ ਕੋਲ 4 ਆਪਸ਼ਨ ਨੇ, ਏ ਨਾਮਦੇਵ ਜੀ, ਬੀ ਰਾਮਦੇਵ ਜੀ, ਸੀ ਮਾਧੋਦਾਸ ਜੀ, ਡੀ ਸ਼ੁਭੇਗ ਜੀ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਮਾਧੋਦਾਸ ਜੀ ਸੀ ਪਿਤਾ ਜੀ ਦਾ ਨਾਮ। ਓਕੇ, ਕੋਈ ਕਨਫਿਊਜ਼ਨ ਤਾਂ ਨਹੀਂ? ਜੇ ਕਨਫਿਊਜ਼ਨ ਹੈ ਤਾਂ ਤੁਹਾਡੇ ਕੋਲ 2 ਲਾਈਫ ਲਾਈਨਾਂ ਵੀ ਹੈਗੀਆਂ ਨੇ, ਸੋਚਣ ਦਾ ਸਮਾਂ ਵੀ ਹੈਗਾ, ਲਾਈਫ ਲਾਈਨ ਵੀ ਯੂਜ਼ ਕਰ ਸਕਦੇ ਹੋ। ਫੋਨ ਆਫ ਫਰੈਂਡ 50-50। ਨਹੀਂ ਕਰ ਦਈਏ ਫਿਰ ਫਾਈਨਲ? ਓਕੇ ਜੀ, ਕੰਪਿਊਟਰ ਜੀ, ਦੂਜੇ ਪੜਾਅ ਦੇ ਵਿੱਚ ਤਰਨ ਦਾ ਕਹਿਣਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪਿਤਾ ਦਾ ਨਾਮ ਮਾਧੋਦਾਸ ਸੀ, ਯਾਨੀ ਕਿ ਸੀ। ਸੀ ਲੋਕ ਕੀਤਾ ਜਾਏ ਜੀ। ਓਕੇ ਤਰਨ, ਤੁਹਾਡਾ ਪਹਿਲਾ ਪੜਾਅ ਤਾਂ ਸਿਕਸਰ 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 ਲੱਗਦਾ ਗਿਆ ਔਰ ਦੂਜੇ ਪੜਾਅ ਦਾ ਪਹਿਲਾ ਯਾਨੀ ਛੇਵਾਂ ਸਵਾਲ ਜਿਹੜਾ ਜਵਾਬ ਤੁਸੀਂ ਦਿੱਤਾ ਹੈ ਇਹ ਬਿਲਕੁਲ ਗਲਤ ਹੈ। ਬਾਬਾ
ਬੰਦਾ ਸਿੰਘ ਬਹਾਦਰ ਜਿਸ ਦਾ ਪਹਿਲਾ ਨਾਮ ਮਾਧੋ ਦਾਸ ਸੀ, ਨਾ ਕਿ ਉਹਨਾਂ ਦੇ ਪਿਤਾ ਦਾ ਨਾਮ ਸੀ। ਉਹਨਾਂ ਦੇ ਪਿਤਾ ਦਾ ਨਾਮ ਸੀ ਰਾਮਦੇਵ ਜੀ। ਬਚਪਨ ਵਿੱਚ ਉਹਨਾਂ ਦਾ ਨਾਮ ਲਛਮਣ ਦਾਸ ਰੱਖਿਆ ਗਿਆ। ਫਿਰ ਜਦੋਂ ਉਹ ਵੈਰਾਗੀ ਹੋ ਗਏ, ਸਾਧੂ ਬਣ ਗਏ, ਤਾਂ ਉਹਨਾਂ ਦਾ ਨਾਮ ਮਾਧੋ ਦਾਸ ਹੋ ਗਿਆ। ਅਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅੰਮ੍ਰਿਤ ਛਕਾਇਆ ਤਾਂ ਗੁਰਬਖਸ਼ ਸਿੰਘ ਨਾਮ ਰੱਖਿਆ ਗਿਆ ਅਤੇ ਕਿਹਾ ਗਿਆ ਕਿ ਇਹ ਖਾਲਸਾ ਪੰਥ ਦਾ ਸਾਡਾ ਬੰਦਾ ਹੈ। ਅਤੇ ਫਿਰ ਨਾਮ ਆਇਆ ਉੱਭਰ ਕੇ ਬੰਦਾ ਸਿੰਘ ਬਹਾਦਰ। ਅਤੇ ਅੱਜ ਸਾਰੀ ਕੌਮ, ਸਮੁੱਚਾ ਜਗਤ ਉਹ ਮਾਧੋ ਦਾਸ, ਲਛਮਣ ਦਾਸ, ਗੁਰਬਖਸ਼ ਸਿੰਘ ਨੂੰ ਬੰਦਾ ਸਿੰਘ ਬਹਾਦਰ ਦੇ ਨਾਮ ਨਾਲ ਜਾਣਦਾ ਹੈ, ਜਿਨ੍ਹਾਂ ਦੇ ਪਿਤਾ ਦਾ ਨਾਮ ਸੀ ਰਾਮਦੇਵ ਜੀ। ਉਹਨਾਂ ਦਾ ਜਨਮ ਰਜੌਰੀ ਇਲਾਕੇ ਦੇ ਵਿੱਚ, ਜੰਮੂ ਕਸ਼ਮੀਰ ਦੀ ਉਸ ਸਟੇਟ ਦੇ ਵਿੱਚ ਹੋਇਆ। ਅਤੇ ਉਹ ਚੱਲ ਕੇ ਨੰਦੇੜ ਪਹੁੰਚੇ। ਨੰਦੇੜ ਤੋਂ ਚੱਲਦੇ ਹੋਏ ਸਰਹੰਦ ਫਤਿਹ ਕਰਦੇ ਹੋਏ ਪੰਜਾਬ ਵਿੱਚ ਪਹੁੰਚੇ ਅਤੇ ਖਾਲਸਾ ਰਾਜ ਸਥਾਪਿਤ ਕੀਤਾ। ਠੀਕ ਹੈ ਜੀ, ਅਸਲ ਵਿੱਚ ਮਾਧੋ ਦਾਸ ਬੰਦਾ ਸਿੰਘ ਬਹਾਦਰ ਦਾ ਹੀ ਪਹਿਲਾ ਨਾਂ ਸੀ। ਠੀਕ ਹੈ ਜੀ, ਤੁਹਾਡੀ ਪਰਫੋਰਮੈਂਸ ਬਹੁਤ ਵਧੀਆ ਸੀ। ਪਰ ਜੇ ਕਿਸੇ ਤਰ੍ਹਾਂ ਦੀ ਕਨਫਿਊਜ਼ਨ ਲੱਗਦੀ ਹੋਵੇ, ਤੁਸੀਂ ਲਾਈਫ ਲਾਈਨ ਵੀ ਯੂਜ਼ ਕਰ ਸਕਦੇ ਹੋ, ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਇਹ ਨਹੀਂ ਹੈ ਤਾਂ ਇਹ ਹੈ। ਤੁਹਾਨੂੰ ਕਿਤੇ ਨਾ ਕਿਤੇ ਉਹ ਪਹਿਲਾਂ ਉਹਨਾਂ ਦਾ ਨਾਮ ਮਾਧੋ ਦਾਸ ਹੋਣ ਕਰਕੇ ਇਸ ਗੱਲ ਦਾ ਭੁਲੇਖਾ ਪੈ ਗਿਆ ਕਿ ਉਹ ਉਹਨਾਂ ਦੇ ਪਿਤਾ ਦਾ ਨਾਮ ਸੀ। ਆਈ ਐਮ ਰਾਈਟ, ਅਸਲ ਵਿੱਚ ਉਹਨਾਂ ਦੇ ਪਿਤਾ ਦਾ ਨਾਮ ਸੀ ਰਾਮਦੇਵ ਜੀ। ਠੀਕ ਹੈ, ਅੱਗੇ ਤੋਂ ਧਿਆਨ ਰੱਖਿਓ। ਲਾਈਫ ਲਾਈਨਾਂ ਹੈਗੀਆਂ ਸੀ, ਯੂਜ਼ ਨਹੀਂ ਕਰ ਸਕੇ, ਕੋਈ ਗੱਲ ਨਹੀਂ। ਪਰ ਇਸ ਗੇਮ ਦਾ ਰੂਲ ਹੈ, ਜੋ ਅੜ ਗਿਆ ਸੋ ਛੱਡ ਗਿਆ। ਠੀਕ ਹੈ, ਇੱਥੇ ਤੁਸੀਂ ਅੜ ਗਏ ਹੋ, ਤੁਹਾਨੂੰ ਜਾਣਾ ਪਏਗਾ, ਕੁਇਟ ਕਰਨਾ ਪਏਗਾ। ਅਤੇ ਫਿਰ ਹੁਣ ਤੁਹਾਡੇ ਤੋਂ ਲੈਂਦੇ ਹਾਂ ਅਲਵਿਦਾ। ਠੀਕ ਹੈ ਜੀ, ਹਾਂਜੀ, ਪਰਫੋਰਮੈਂਸ ਅੱਛੀ ਰਹੀ, ਪਰ ਥੋੜ੍ਹਾ ਜਿਹਾ ਮੈਨੂੰ ਇਹ ਲੱਗਿਆ ਕਿ ਓਵਰ ਕੌਨਫੀਡੈਂਸ ਹੋ ਗਿਆ। ਪੰਜਵੇਂ ਸਵਾਲ ਤੱਕ ਤਾਂ ਬਹੁਤ ਵਧੀਆ ਐਨ ਸਿਕਸਰ ਲੱਗ ਰਹੇ ਸੀ, ਪਰ ਕਿਤੇ ਨਾ ਕਿਤੇ ਛੇਵਾਂ ਸਵਾਲ ਸੀ ਜਿਹੜਾ, ਉਹ ਭਾਵੇਂ ਤੁਹਾਨੂੰ ਕਨਫਿਊਜ਼ਨ ਹੋਈ, ਉਹਨਾਂ ਦਾ ਪਹਿਲਾ ਨਾਮ ਸੀ ਪਰ ਪਿਤਾ ਦਾ ਨਾਮ ਮਾਧੋ ਦਾਸ ਬਣ ਗਿਆ। ਇਸ ਤਰ੍ਹਾਂ ਦੀ ਕਨਫਿਊਜ਼ਨ ਜੇ ਹੁੰਦੀ ਹੋਵੇ ਤਾਂ ਤੁਹਾਡੇ ਕੋਲ ਓਪਰਚੁਨਿਟੀ ਹੈ ਸੀ, ਲਾਈਫ ਲਾਈਨਾਂ ਲੈ ਸਕਦੇ ਸੀ, ਤੁਸੀਂ ਸਮਾਂ ਹੋਰ ਸੋਚ ਸਕਦੇ ਸੀ, ਕਿਉਂਕਿ ਫਿਰ ਮੌਕਾ ਦੁਬਾਰਾ ਨਹੀਂ ਆਉਂਦਾ। ਲਾਈਫ ਦਾ ਵੀ ਇਹੀ ਫੰਡਾ, ਕਈ ਵਾਰ ਇਹੋ ਜਿਹੇ ਮੌਕੇ ਲੰਘ ਜਾਂਦੇ ਆ, ਫਿਰ ਦੁਬਾਰਾ ਮਿਲਦੇ ਨਹੀਂ। ਠੀਕ ਹੈ, ਇਸ ਕਰਕੇ ਲਾਈਫ ਦੇ ਵਿੱਚ ਵੀ ਉਸ ਤਰ੍ਹਾਂ ਰੱਖੋ ਔਰ ਤਿਆਰੀ ਹੋਰ ਕਰੋ। ਤਿਆਰੀ ਮੈਨੂੰ ਤੁਹਾਡੀ ਠੀਕ ਲੱਗੀ, ਬਟ ਕਿਤੇ ਨਾ ਕਿਤੇ ਇੱਕ ਛੋਟੀ ਜਿਹੀ ਕਨਫਿਊਜ਼ਨ ਕਰਕੇ ਸਾਰਾ ਕੁਛ ਖਤਮ ਹੋ ਗਿਆ। ਅੱਗੇ ਤੋਂ ਧਿਆਨ ਰੱਖਿਓ। ਠੀਕ ਹੈ ਜੀ, ਚੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨਵੀਰ ਸਿੰਘ ਬਹੁਤ ਸੋਹਣੀ ਗੇਮ ਖੇਡ ਰਿਹਾ ਸੀ, ਨੌਲੇਜ ਵੀ ਹੈ ਸੀ, ਪਰ ਥੋੜ੍ਹੀ ਜਿਹੀ ਕਨਫਿਊਜ਼ਨ ਹੋਣ ਕਰਕੇ ਆਊਟ ਹੋ ਗਏ। ਪਰ ਗੇਮ ਜਾਂ ਜ਼ਿੰਦਗੀ ਕਦੀ ਬਖਸ਼ਦੀ ਨਹੀਂ, ਇੱਕ ਵੀ ਗਲਤੀ ਤੁਹਾਨੂੰ ਆਊਟ ਕਰਾ ਸਕਦੀ ਹੈ। ਸੇਮ ਲਾਈਫ ਦਾ ਵੀ ਇਹੀ ਫੰਡਾ, ਕਦੇ ਵੀ ਕੋਈ ਵੀ ਇਹੋ ਜਿਹੀ ਮੂਵਮੈਂਟ ਹੋਵੇ ਜਿਹੜੀ ਦੋ ਚਿੱਤੀ ਦੁਵਿਧਾ ਵਿੱਚ ਹੋਵੇ, ਉਹ ਨਹੀਂ ਨਿਭਾਉਣੀ ਚਾਹੀਦੀ। ਕਿਉਂਕਿ ਗੁਰਬਾਣੀ ਵਿੱਚ ਵੀ ਲਿਖਿਆ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਈ। ਇਸ ਕਰਕੇ ਇਹ ਲਾਈਫ ਦਾ ਫੰਡਾ ਵੀ ਹੈਗਾ ਅਤੇ ਇਸ ਗੇਮ ਦਾ ਰੂਲ ਵੀ ਹੈਗਾ। ਸਾਡੀ ਲਗਾਤਾਰ ਕੋਸ਼ਿਸ਼ ਹੈ ਅਸੀਂ ਜ਼ਿੰਦਗੀ ਦੇ ਵਿੱਚ ਗੁਰੂ ਸਾਹਿਬ ਨਾਲ ਜੁੜ ਸਕੀਏ, ਗੁਰੂ ਸਾਹਿਬ ਦੇ ਇਤਿਹਾਸ ਨਾਲ ਜੁੜ ਸਕੀਏ ਅਤੇ ਜ਼ਿੰਦਗੀ ਦੀ ਗੇਮ ਨੂੰ ਵੀ ਸਮਝ ਸਕੀਏ। ਇਸ ਕਰਕੇ ਲਗਾਤਾਰ ਪ੍ਰੋਗਰਾਮ ਵੇਖਦੇ ਰਹੋ, ਆਪਣੇ ਬੱਚਿਆਂ ਨੂੰ ਦਿਖਾਉਂਦੇ ਰਹੋ ਪ੍ਰੋਗਰਾਮ ਕੌਣ ਹੈ ਸਿੱਖੀ ਤੋਂ ਜਾਣ। ਮੈਨੂੰ ਅੱਜ ਇੱਥੇ ਹੀ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।